ਮੈਨੂੰ ਅਗਲੇ ਦਿਨ ਇੱਕ ਕਾਲ ਆਈ। ਅੱਗੇ ਤਾਂ ਆਪਾਂ ਨੂੰ ਕਾਲਾਂ ਵੀ ਆ ਜਾਂਦੀਆਂ ਸੀ, ਉਹ ਠੱਗਾਂ ਜਾਂਦੀਆਂ ਵੀ ਮੇਰੀ ਮਾਸੀ ਦਾ ਮੁੰਡਾ ਮਾਰ, ਮੈਂ 5 ਲੱਖ ਕਰਦਾ ਤੇ ਤੂੰ ਰੱਖ ਲਈ ਤੇ ਮੈਂ ਰੱਖ ਲਈ। ਹੁਣ ਬਹੁਤ ਅੱਗੇ ਵਾਹ ਪਏ ਸੀ, ਉਹਨਾਂ ਦਾ ਪਿਕਚਰ ਕਰੀ ਦੇਣੀ ਆ। ਇੱਕ ਐਸੀ ਕਾਲ ਭਾਈ ਖਤਰਨਾਕ ਬਣਾ ਕੇ ਮੈਨੂੰ ਕਲੀ ਨਾ, ਮੇਰੇ ਪੈਰ ਹੀ ਖੜਤੇ ਯਾਰ। ਉਹਦੀਆਂ ਗੱਲਾਂ ਸਾਰੀਆਂ ਗੱਲਾਂ ਮੇਰੀਆਂ ਨਾਲ ਮੈਚ ਹੁੰਦੀਆਂ ਗਈਆਂ ਅਤੇ ਮੈਂ ਬਹੁਤ ਜ਼ਿਆਦਾ ਡਰ ਗਿਆ, ਘਬਰਾ ਗਏ ਸਾਰਾ ਟੱਬਰੀ ਅਸੀਂ ਅਤੇ ਬਹੁਤ ਸਾਨੂੰ ਉਤਰ ਘੱਲਿਆ। ਅਸੀਂ ਤਕਰੀਬਨ 11:30 ਵਜੇ ਸਪਰੇਅ ਕਰਾਉਂਦੇ ਖੇਤ ਝੋਨੇ 'ਤੇ ਅਤੇ ਮੈਨੂੰ ਇੱਕ ਕਾਲ ਆ ਗਈ। ਉਹ ਕਾਲ ਵੀ ਸਾਰੀ ਐਂ ਮਿਲ ਗਈ ਪੂਰੀ, ਜਦੋਂ ਛੁੱਟੀਆਂ ਸੀ 26 ਤੱਕ ਜਵਾਕਾਂ ਨੂੰ, ਉਦੋਂ 9 ਤੋਂ 12 ਤੱਕ ਜਵਾਕ ਟਿਊਸ਼ਨ ਜਾਂਦੇ ਸਾਡੇ, ਅਤੇ ਜਿੱਦਾਂ ਹੋਵੇ ਸਕੂਲ ਲੱਗਿਆ ਉਹਦੇ 8:00 ਤੋਂ 4:00 ਤੱਕ ਜਾਂਦੇ, ਨਾਲ ਹੀ ਆ ਪਿੰਡ ਸਾਡੇ ਚੱਕ ਮਦਰਸਾ ਕੌੜਿਆਂ ਵਾਲਾ ਉੱਥੇ ਜਾਂਦੇ ਆ। ਉਹ ਜਵਾਕਾਂ ਦਾ ਟਿਊਸ਼ਨ ਦਾ ਟਾਈਮ ਸੀ 9 ਤੋਂ 12, ਅਤੇ ਇੱਕ ਉਹ ਮੁੰਡਾ ਮੇਰਾ ਕਈ ਵਾਰੀ 14 ਸਾਲ ਦਾ, ਉਹ ਕ੍ਰਿਕਟ ਦਾ ਬੜਾ ਸ਼ੌਕੀਨ, ਜ਼ਿਆਦਾ ਆਸੇ ਪਾਸੇ ਪਿੰਡਾਂ 'ਚ ਟੂਰਨਾਮੈਂਟ ਖੇਡਣ ਜਾਵੜ ਦਾ। ਉਹ ਦੋਵੇਂ ਭੈਣ ਭਰਾ ਟਿਊਸ਼ਨ 'ਤੇ ਜਾਂਦੇ, ਉਹ ਕਈ ਵਾਰੀ ਕੁੜੀ ਨੂੰ ਛੱਡ ਕੇ ਨਾ ਅਤੇ ਆਪ ਕਿਸੇ ਮੁੰਡੇ ਨਾਲ ਰਲ ਕੇ ਅਤੇ ਟੂਰਨਾਮੈਂਟ ਖੇਡਣ ਜਾਵੜ ਦਾ, ਅਤੇ ਉਹਦਾ ਕੁੜੀ ਨੂੰ ਚੜਾ ਲਿਆਉਂਦਾ। ਉਹ ਗੱਲਾਂ ਸਾਰੀਆਂ ਰਲ ਗਈਆਂ ਮੈਨੂੰ, ਉਹਦਾ ਬਾਈ ਜੀ ਬੂਟਾ ਸਿੰਘ ਬੋਲਦੇ ਆ। ਮੈਂ ਕਿਹਾ ਹਾਂਜੀ ਬੂਟਾ ਸਿੰਘ ਬੋਲਦਾ ਜੀ, ਦੱਸੋ ਜੀ ਆਹ ਤੁਹਾਡਾ ਲੜਕਾ ਕਿੱਥੇ ਆ? ਮੈਂ ਕਿਹਾ ਉਹ ਤਾਂ ਜੀ ਇਹ ਟਿਊਸ਼ਨ 'ਤੇ ਗਿਆ ਮੈਂ 9 ਤੋਂ 12 ਤੱਕ, ਮੈਨੂੰ ਉਹਦਾ 9 ਤੋਂ 12 ਟਿਊਸ਼ਨ ਨਹੀਂ, ਉਹ ਸਾਡੀ ਰਿਆਸਤ 'ਚ ਇਸ ਵਕਤ। ਉਹਨੇ ਕਿਸੇ ਤੋਂ ਲਿਫਟ ਲਈ ਸੀ, ਅਤੇ ਜਿਹਨਾਂ ਤੋਂ ਲਿਫਟ ਲਈ ਸੀ ਉਹ ਨਾਮੀ ਗੈਂਗਸਟਰ ਸੀਗੇ, ਬਹੁਤ ਤਕੜੇ। ਉਹਨਾਂ ਨੇ ਫਰੋਡ ਕੀਤਾ ਵੀ 10 ਲੱਖ ਦਾ ਅਤੇ ਇੱਕ ਬੰਦਾ ਮਰਿਆ, ਉਹਨਾਂ ਨਾਲ ਚੜ੍ਹ ਗਿਆ ਇਹ, ਅਤੇ ਉਹ ਸਾਡੇ ਨਾਕੇ 'ਤੇ ਵਲੇ ਗਏ ਸੀ ਪੁਲਿਸ ਵਾਲੇ ਬੋਲਦੇ ਆ, ਅਤੇ ਉਹ ਅਸੀਂ ਫੜ ਲਏ ਗ੍ਰਿਫਤਾਰ ਕਰ ਲਏ। ਤੇਰਾ ਮੁੰਡਾ ਭਲਾ ਮਾਨਸ ਲੱਗਦਾ ਸਾਨੂੰ, ਤੇ ਰੋਈ ਜਾਂਦਾ ਕਿਵੇਂ ਕਰਨਾ, ਇਹਨੂੰ ਛਡਾਉਣਾਗੇ ਅਤੇ ਪਾ ਦਈਏ ਅਰਜੀ ਪੱਤਰ ਸਾਰਾ ਕੁਛ। ਮੈਂ ਘਬਰਾ ਗਿਆ ਯਾਰ, ਮੈਂ ਕੀ ਆ ਮੁੰਡਾ ਕ੍ਰਿਕਟ ਖੇਡਣ ਕਿਸੇ ਨਾਲ ਚੜ੍ਹ ਗਿਆ ਹੋਵੇ ਕਿਤੇ, ਮੈਨੂੰ ਫੋਨ ਨਾ ਕੱਟੀ ਲਾਈਨ 'ਤੇ ਨਹੀਂ ਸਾਡੇ ਨਾਲ ਗੱਲ, ਬੰਦਿਆਂ ਨੂੰ ਬਣ ਕੇ ਕਰੀ ਤਾਂ ਨਹੀਂ ਨੁਕਸਾਨ ਕਰ ਦਿਆਂਗੇ ਤੇਰਾ। ਮੈਂ ਯਾਰ ਨੁਕਸਾਨ ਤਾਂ ਕਾਹਦੋ ਕਰਨਾ, ਸਾਡਾ ਤਾਂ ਮੁੰਡਾ ਇੰਨੀ ਜੋਗਾ ਹੀ ਨੀਗਾ। ਐਂ ਗੱਲਾਂ ਕਰਦੇ ਕਰਦੇ ਮੈਨੂੰ ਤਾਂ ਫੋਨ ਨਾ ਕੱਟੀ, ਜੇ ਫੋਨ ਕੱਟ ਲਿਆ ਤਾਂ ਫਿਰ ਤੇਰਾ ਐਂ ਕਰ ਦਿਆਂਗੇ ਜੋਗਾ, ਧੋਖੇ ਦੇਣ ਲੱਗ ਪਏ। ਮੈਂ ਤੂੰ ਐਂ ਕਰ, ਅਸੀਂ ਥਾਣੇ ਆ ਜਾਂਦੇ ਜਿੱਥੇ ਆਖੇ ਜਿੱਥੇ ਲਿਜਾਣਾ ਮੁੰਡੇ ਨੂੰ, ਕਿਸੇ ਥਾਣੇ 'ਚ ਲੈ ਜਾ, ਅਸੀਂ ਉੱਥੇ 10 ਮਿੰਟ 'ਚ ਸਾਰੇ ਬੰਦੇ ਆ ਜਾਂਦੇ ਹਾਂ। ਨਹੀਂ ਨਹੀਂ ਥਾਣੇ ਠੂਣੇ ਨਹੀਂ, ਬਾਹਰ ਦੀ ਬਾਹਰ ਤੇਰਾ ਨਵੇੜਨਾ, ਫਿਰ ਪੁਲਿਸ ਦੀ ਛਵੀ ਖਰਾਬ ਹੋ ਜਾਂਦੀ ਮੈਨੂੰ। ਉਹਦਾ ਤੈਨੂੰ ਕਾਊਂਟ ਘੱਲਦਾ ਇੱਕ 1.5 ਲੱਖ ਰੁਪਇਆ ਪਾ ਦੇ ਜਵਾਕ ਨੂੰ ਛਡਾਉਣਾ, ਤਾਂ ਉੱਥੇ ਛੱਡ ਦਿਆਂਗੇ ਜਿੱਥੋਂ ਫੜਿਆ, ਅਤੇ ਨਹੀਂ ਕੰਮ ਖਿਲਰ ਜੂਗਾ, ਸਜ਼ਾ ਹੋ ਜੂ, ਫਾਂਸੀ ਹੋ ਜੂ। ਮੈਂ ਸਮਝਦਾ ਗਿਆ ਮੈਂ ਯਾਰ, ਬੰਦੇ ਪੁਲਿਸ ਵਾਲੇ ਦੱਸ ਦੇਣਗੇ, ਹੈ ਤਾਂ ਕੋਈ ਸਾਰੇ ਠੱਗ ਬਦਮਾਸ਼ੀ, ਉਹ ਸਾਡਾ ਨੁਕਸਾਨ ਕਰਦੇ ਜਵਾਕ ਦਾ, ਆਪਾਂ ਕੀ ਕਰ ਸਕਦੇ ਪੈਸਿਆਂ ਪਿੱਛੇ? 1.5 ਲੱਖ ਪਾ ਦੇ ਹੁਣੇ, ਛੇਤੀ ਤੋਂ ਛੇਤੀ, ਅਤੇ ਨਹੀਂ ਐਂ ਕਰ ਦਿਆਂਗੇ ਜੋ ਕਰ ਦਿਆਂਗੇ ਕੁਦਰਤੀ। ਮਹਾਰਾਜ ਦੀ ਮਰਜ਼ੀ, ਉੱਥੇ ਸਰਪੰਚ ਆ ਗਿਆ ਭਿੰਦਰ, ਛੜਕ 'ਤੇ ਖੜ ਗਿਆ ਸਾਡੇ ਨੱਕੇ ਕੋਲ। ਮੈਂ ਕਰਦਾ ਕਰਦਾ ਫੋਨ ਉਹਦੇ ਕੋਲ ਨਹੀਂ ਜਾ ਉੜਿਆ, ਮੈਂ ਫੋਨ ਕੱਟਤਾ ਉਹਦੇ 20 ਰੁਪਏ ਅੱਖ ਤੋਂ ਬਾਅਦ, ਫੋਨ ਕੱਟ ਕੇ ਮੈਂ ਆਪਦੇ ਮੁੰਡੇ ਨੂੰ ਫੋਨ ਲਾ ਲਿਆ। ਮੁੰਡੇ ਨੂੰ ਫੋਨ ਕੀ ਲਾਇਆ, ਮੁੰਡੇ ਨੇ ਫੋਨ ਨਾ ਚੱਕਿਆ, ਮੇਰਾ ਉਦੋਂ ਵੀ ਸੱਚ ਬਣ ਗਿਆ। ਫਿਰ ਮੈਂ 2 ਫੋਨ ਆਪਦੇ ਘਰ ਵਾਲੇ ਨੰਬਰਾਂ 'ਤੇ ਲਾਏ, ਉਹ ਘਰੋਂ ਨਾ ਕਿਸੇ ਨੇ ਲਾਏ। ਜਿਹੜੀ ਟਿਊਸ਼ਨ 'ਤੇ ਜਵਾਕ ਜਾਂਦੇ ਆ ਉਹ ਮੇਰੇ ਕੋਲ ਨੰਬਰ ਨਹੀਂ ਸੀ, ਉਸੀ ਘਰ ਵਾਲਿਆਂ ਕੋਲ ਮੈਂ ਪੁੱਛਣਾ ਸੀਗਾ। ਉਹ ਮੈਨੂੰ ਕੋਈ ਫੋਨ ਚੱਕੇ ਤਾਂ ਜਵਾਬ ਮਿਲੇ, ਮੈਂ ਉਦੋਂ ਵੀ ਅਰ ਪਲਗਿਆ, ਮੈਂ ਗੱਲ ਸੱਚੀ ਆ, ਮੈਂ ਜਵਾਕ ਕਿਸੇ ਨੇ ਫੜ ਲਏ, ਚੱਕ ਚੁੱਕ ਕੇ ਲੈ ਗਿਆ ਕੋਈ ਸਾਡਾ ਠੱਗ ਆ। ਮੈਂ ਉਹਨੂੰ ਆਖਿਆ ਯਾਰ, ਮੈਂ ਤਾਂ ਗਰੀਬ ਬੰਦਾ, ਮੈਂ ਤਾਂ ਕਿਸੇ ਦੇ ਕਿਰਾਏ 'ਤੇ ਸਪਰੇਅ ਕਰਦਾ, ਮੇਰੇ ਤਾਂ ਮੈਂ ਤਾਂ 2 ਲੱਖ ਰੁਪਇਆ ਵੇਖਿਆ ਹੀ ਨਹੀਂ ਕਿਤੇ। 2 ਲੱਖ ਕਿੰਨਾ ਕੁ ਹੁੰਦਾ? ਅਤੇ ਉਹਨਾਂ ਕੋਲ ਘੱਟ ਕਰ ਜਵਾਕ ਛੱਡ ਦੇ, ਜਵਾਕ ਨੇ ਕੋਈ ਨਹੀਂ ਗਲਤ ਕੰਮ ਕਰਨਾ, ਕੇਸ ਕੁਸ ਪਾਉਣਾ, ਨਾ ਉਹਨੂੰ ਰੱਖਣਾ। ਅਤੇ ਮੈਨੂੰ ਉਹਨਾਂ ਤੋਂ ਜਵਾਕ ਦੀ ਗੱਲ ਕਰਾ ਜੇ, ਮੈਂ ਕਰਾ ਯਾਰ। ਉਹ ਸਾਡੇ ਨੂੰ ਉਵੇਂ ਜਵਾਕ ਦਾ ਮੂੰਹ ਬੰਨ ਕੇ ਉਹ ਜਿਹੀ ਆਵਾਜ਼ ਕੱਢ ਕੇ ਜਮਾਈ, ਪਾਪਾ ਮੇਰੇ ਮੂੰਹ 'ਤੇ ਲੀਡਾ ਚੜਾ ਕੇ ਮੈਨੂੰ ਦੂਰ ਲੈ ਗਏ, ਮੈਨੂੰ ਕੁੱਟੀ ਜਾਂਦੇ ਆ, ਮੈਨੂੂੰ ਛਿੜਾ ਕੇ ਲੈ ਜਾ। ਮੈਂ ਉਦੋਂ ਵੀ ਡਰ ਗਿਆ, ਮੈਂ ਯਾਰ ਆਵਾਜ਼ ਹੀ ਆਪਣੇ ਜਵਾਕ ਦੀ ਸਾਰੀ ਜਮਾਂ, ਉਹ ਜੀ ਮੈਨੂੰ ਆਵਾਜ਼ ਲੱਗੀ ਭਾਰੀ ਜੀ। ਅਤੇ ਮੈਂ ਸਰਪੰਚ ਨੂੰ ਫੋਨ ਪੜਾ ਤਾਂ ਸਰ, ਮੈਂ ਕਿਹਾ ਮੈਂ ਆਹ ਫੋਨ ਆ ਯਾਰ ਗੱਲ ਕਰੀ। ਸਰਪੰਚ ਮੈਨੂੰ ਨਾ ਫੋਨ ਨਾ ਕੱਟੀਏ, ਫੋਨ ਕੱਟਿਆ ਤਾਂ ਨੁਕਸਾਨ ਕਰ ਦਾਂਗੇ, ਅਸੀਂ ਐਂ ਕਰ ਦਾਂਗੇ। ਜੋ ਦੌਕੇ ਮਾਰੇ ਬਹੁਤ ਯਾਰ, ਮੈਨੂੰ ਡਰਦਾ ਨਾ ਮੈਂ ਕੁਛ ਆਖ ਲਊਗਾ, ਮੈਂ ਸੋਚਦਾ ਜਵਾਕ ਨੂੰ ਫੜੀ ਬੈਠਣ, ਕੋਈ ਠੱਗ ਲਗਾਉਣਗੇ। ਸਰਪੰਚ ਨੇ ਨਾਲ ਦੀਆਂ ਥਾਣੇ ਫੋਨ ਕੀਤਾ, ਪਹਿਲਾਂ ਆਪਦੇ ਫੋਨ ਤੋਂ ਐਂ ਕਰਾਂਗੇ, ਸਾਡੇ ਨਾਲ ਗੱਲ ਹੋਈ ਜਾਂਦੀ ਆ। ਉਹਨਾਂ ਕੋਈ ਠੱਗ ਠੋਗਾ ਕਿਸੇ ਨੂੰ ਹੋਰ ਫੜ ਲਿਆ ਜਵਾਬ, ਸਾਡਾ ਬੰਦਾ ਨਹੀਂ ਪੁਲਿਸ ਵਾਲਾ, ਬਲਜੀਤ ਸਿੰਘ ਥਾਣੇਦਾਰ ਦਾ ਨਾਂ ਲੈਂਦਾ ਸੀ ਉਹ, ਵੀ ਮੈਂ ਬਲਜੀਤ ਸਿੰਘ ਥਾਣੇਦਾਰ ਬੋਲਦਾ। ਉਹਨਾਂ ਦੇ ਨਾਂ ਦਾ ਮੁਕਤਸਰ ਆ, ਨਾ ਲੱਖੇ ਵਾਲੀ ਆ, ਨਾ ਕਿਤੇ ਮਲੋਟ ਆ। ਅਸੀਂ ਸਮਝ ਗਏ ਮੈਂ ਹੈ ਤਾਂ ਠੱਗੀ ਯਾਰ, ਮੈਂ ਜਵਾਕ ਲਾਜ਼ਮੀ ਫੜ ਲਿਆ ਨੁਕਸਾਨ ਕਰਨ ਸਾਲੇ। ਫਿਰ ਮੈਂ ਉੱਥੇ ਠੱਲ ਕੇ, ਜੇ ਫੋਨ ਨਾ ਰਲੇ ਉੱਥੇ ਮੈਂ ਠੱਲ ਕੇ ਮੋਟਰਸਾਈਕਲ, ਫੋਨ ਮੈਂ ਕੱਟਣ ਲੱਗੇ ਰਹਿਣ ਤਾ। ਮੈਂ ਜਦੋਂ ਭੱਜਿਆ, ਮੈਂ ਜਿੱਥੇ ਟਿਊਸ਼ਨ ਪੜ੍ਹਦੇ ਜਵਾਕ ਉੱਥੇ ਗਿਆ ਮੈਂ, ਉੱਥੇ ਗਾਂਹ ਜਾਂਦਿਆਂ ਨੂੰ ਜਵਾਕ ਬੈਠੇ ਸਾਡੇ, ਮੇਰਾ ਸਾਹ ਆ ਗਿਆ ਯਾਰ। ਕੁਦਰਤੀ ਮਹਾਰਾਜ ਦੀ ਗੱਲ ਝੂਠੀ ਨਿਕਲ ਗਈ, ਇਹ ਸੱਚੀ ਨਿਊਜ਼ ਜੱਬੇ ਗਏ ਸੀ ਯਾਰ। ਐਡੀ ਦੁਨੀਆਂ 'ਤੇ ਥੱਗੀਆਂ ਚੱਲੀਆਂ ਨੇ, ਮਾੜਾ ਸਾਹਬ ਨਾ ਰਿਹਾ ਕਰੋ ਯਾਰ। ਮੈਨੂੰ ਮੁੜ ਕੇ ਜੀ ਉਹਨੂੰ ਲੱਗੀ ਗੱਲ ਵੀ ਇਹ ਬੰਦਾ ਗਰੀਬ ਆ, ਕੋਈ ਪੈਸੇ ਨਹੀਂ ਹੋਣੇ। ਮੈਨੂੰ ਤੇਰੇ ਹੈ ਕਿੰਨੇ ਕੁੰਨੇ ਪਾਲੇ ਛਡਾਉਣਾ ਤਾਂ, ਕਹਿੰਦੀ ਅਸੀਂ ਨੁਕਸਾਨ ਕਰ ਦਾਂਗੇ, ਐਂ ਕਰ ਦਾਂਗੇ, ਜੋ ਕਰ ਦਾਂਗੇ। ਮੈਂ ਮੇਰੇ 5-7 ਹਜ਼ਾਰ ਹੋਊਗਾ ਵੱਧ ਤੋਂ ਵਧੀਆ, ਮੇਰੇ ਪੈਸੇ ਕਿੱਥੋਂ ਆ ਗਏ? ਤੂੰ ਆਉਂਦਾ 30 ਹਜ਼ਾਰ ਪਾਲੇ ਛਡਾਉਣਾ ਤਾਂ ਜਮਾਂ ਗੱਲ 30 ਮੈਂ ਪਾਉਣ ਨੂੰ ਵੀ ਤਿਆਰ ਹੋਵੇ, ਮੈਂ ਜਦ ਪਾ ਗਿਆ ਦਫਾ ਕਰ ਆਪੇ ਜਵਾਕ ਨੂੰ ਛੱਡ ਦੇਣਗੇ, ਕੋਈ ਹੋਇਆ ਠੱਗ ਰੋਗਾ। ਮੈਂ ਪਾਉਂਦਾ ਪਾਉਂਦਾ ਮੇਰੇ ਵਿਚਾਰ ਆ ਗਈ, ਮੈਂ ਭੱਜ ਕੇ ਉੱਥੇ ਜਾਵਾਂ। ਸਰਪੰਚ ਨੇ ਫੋਨ ਲਾਇਆ ਉਹਨੂੰ ਟਿਊਸ਼ਨਾਂ ਦੇ ਘਰੇ, ਉਧਰ ਮੈਂ ਘਰੇ ਜਾਵਾਂ, ਜਵਾਕ ਬੈਠੇ, ਸਾਡਾ ਸਾਹ ਆ ਗਿਆ। ਇਹੋ ਜਿਹੇ ਫਰੋਡ 'ਤੇ ਠੱਗੀਆਂ ਕਰਦੇ ਬੰਦੇ ਦਾ ਪਾਣੀ ਕੱਢਣ ਦੀਆਂ ਗੱਲਾਂ ਤਾਂ ਆ ਜਾਂਦੀਆਂ ਨੇ ਜਦੋਂ ਆਪਦੇ ਮਨ ਨੂੰ, ਅਤੇ ਬੰਦਾ ਆਟੋਮੈਟਿਕ ਡਰ ਜਾਂਦਾ। ਦੂਜੀਆਂ ਆਉਂਦੀਆਂ ਰਹਿੰਦੀਆਂ ਕਾਲਾਈਆਂ ਵੀ ਪੈਸੇ ਦੇ ਦੇ, ਵਾਹ ਲੈ ਲਓ ਅਤੇ ਲੈ ਕਰ ਲਓ। ਉਹਦੀਆਂ ਦਾ ਚੌੜ ਕਰੀ ਜਾਂਦੀ, ਜੇ ਮੈਂ ਕੁਦਰਤੀ ਘਰੇ ਹੁੰਦਾ